इस वेले दी सब तो वड्डी खबर बठिंडा जिले दे पिंड नरुआणा नाल संबंधित साबका गैंगस्टर कुलबीर नरुआणा दा गोलियां मार के कतल कर दिता गया है। इस हमले दे विच नरुआणा दे साथी चमकौर चुंबा दी भी मौत हो गई है। जानकारी दे अनुसार घर आए व्यक्ति दे वल्लों करीब एक दर्जन राउंड गोलियां चलाईयां गईयां। पुलिस वल्लों मिली जानकारी दे अनुसार कुलबीर नरुआणा ते उस दे निजी अंग रक्षक मनप्रीत सिंह उर्फ मन्ना दे वल्लों गोलियां चलाईयां गईयां ने। कुलबीर दे साथी चमकौर सिंह नूं भी निशाना बनाया गया है। दोवां दी मौत हो गई है। दस्या जा रहा है कि इस तों कुछ दिन पहला भी बठिंडा दी रिंग रोड दे उत्ते नरुआणा ते कातलाना हमला कीता गया सी। इस हमले दे विच कुलबीर नरुआणा वाल-वाल बच गया सी। कुलबीर नरुआणा खिलाफ वड्डी गिनती पुलिस केस दर्ज ने, जिन्हां दे विच कतल, इरादा ए कतल अते लुट्टां खूहां भी शामिल ने। ਸਵੇਰੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ ਇੱਥੇ ਨਰਵਾਣੇ ਦੇ ਵਿੱਚ, ਜਿੱਥੇ ਕੁਲਬੀਰ ਸਿੰਘ ਨਰਵਾਣਾ ਜੋ ਆਪਣਾ ਏ ਕੈਟੇਗਰੀ ਦੇ ਗੈਂਗਸਟਰ ਹੈਗੇ ਆ, ਬਟ ਅੱਜ ਕੱਲ੍ਹ ਉਹ ਬੇਲ 'ਤੇ ਸੀਗੇ। ਅਤੇ ਉਹਨਾਂ ਦੇ ਨਾਲ ਹੀ ਇੱਕ ਲੜਕਾ ਹੁੰਦਾ ਸੀ ਮਨਜਿੰਦਰ ਸਿੰਘ ਮੰਨਾ, ਤਲਵੰਡੀ ਸਾਬੋ ਦਾ। ਅਤੇ ਇਹਨਾਂ ਦੇ ਕੁਛ ਦਿਨ ਪਹਿਲਾਂ ਆਪਸ 'ਚ ਕਿਸੇ ਗੱਲ ਤੋਂ ਤਕਰਾਰ ਹੋਇਆ ਸੀਗਾ। ਕੱਲ੍ਹ ਵੀ ਇਹ ਇਕੱਠੇ ਹੋਏ ਸੀਗੇ ਅਤੇ ਆਪਸ ਦੇ ਵਿੱਚ ਗੱਲਬਾਤ ਕੀਤੀ ਇਹਨਾਂ ਨੇ, ਬਟ ਸੰਭਾਓ ਉਹ ਸ਼੍ਰੇਣੀ ਜਿਹੜੀ, ਬਟ ਅੱਜ ਫਿਰ ਇਹ ਕੰਪਰੋਮਾਈਜ਼ ਦੇ ਮੰਤਵ ਦੇ ਨਾਲ ਆਇਆ ਸੀਗਾ। ਬਟ ਇਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਰੰਜਿਸ਼ ਸੀਗੀ ਅਤੇ ਧਾਰ ਕੇ ਹੀ ਆਇਆ ਸੀਗਾ ਵੀ ਮੈਂ ਮਾਰਨਾ ਆ, ਔਰ ਬਟ ਇਹਨੇ ਕਿਹਾ ਵੀ ਮੈਂ ਕੰਪਰੋਮਾਈਜ਼ ਕਰਨਾ। ਬਟ ਉੱਥੇ ਇਹਨਾਂ ਨੇ ਸਵੇਰੇ ਅੱਜ ਜਦੋਂ ਇਹ ਆਇਆ ਅਤੇ ਫੋਰਚੂਨਰ ਗੱਡੀ 'ਤੇ ਆਇਆ ਸੀਗਾ, ਅਤੇ ਪਹਿਲਾਂ ਇਹਨਾਂ ਨੇ ਗ੍ਰੀਨ ਟੀ ਪੀਤੀ ਹੈ ਕੁਲਬੀਰ, ਜੋ ਚਾਹ ਪੀ ਕੇ ਬਾਹਰ ਜਾਣ ਲੱਗਾ ਅਤੇ ਇਹਨੇ ਉਹਨੂੰ ਗਾਲ ਕੱਢ ਕੇ, ਕਿਉਂਕਿ ਇਹਦੇ ਮਨ ਦੇ ਵਿੱਚ ਰੰਜਿਸ਼ ਸੀਗੀ ਅਤੇ ਇਹਨੇ ਉਹਦੇ 'ਤੇ ਫਾਇਰ ਕੀਤੇ ਆ। ਹਾਂਜੀ, ਇਸ ਮਾਮਲੇ ਦੇ ਵਿੱਚ ਦੋ ਬੰਦਿਆਂ ਦੀ ਡੈਥ ਹੋਈ ਆ। ਇੱਕ ਕੁਲਬੀਰ ਦਾ ਕਜ਼ਨ ਸੀਗਾ, ਦੂਰੋਂ ਰਿਸ਼ਤੇਦਾਰ ਸੀਗਾ ਚਮਕੌਰ ਸਿੰਘ, ਉਹ ਝੁੰਬੇ ਪਿੰਡ ਦਾ ਸੀਗਾ, ਉਹਦੀ ਵੀ ਡੈਥ ਹੋ ਗਈ। ਅਜੇ ਮੈਡਮ ਨਹੀਂ, ਇਹ ਉਹਦੇ ਨਾਲ ਹੀ ਹੁੰਦਾ ਸੀ ਕੁਲਬੀਰ ਵੀ, ਕੁਲਬੀਰ ਨਰਵਾਣੇ ਦੇ ਨਾਲ, ਅਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬ੍ਰਦਰ, ਇਹ ਇੱਥੋਂ ਜਦੋਂ ਫਾਇਰਿੰਗ ਇੰਸੀਡੈਂਟ ਹੋਇਆ ਅਤੇ ਇਹਦੇ ਵੀ ਇੱਕ ਗੋਡੇ ਦੇ ਬੈਕ ਸਾਈਡ 'ਤੇ ਫਾਇਰ ਲੱਗਿਆ ਹੋਇਆ ਸੀਗਾ, ਅਤੇ ਇਹਨੇ ਬਾਦਲ ਰੋਡ ਨੂੰ ਆਪਣਾ ਵਹੀਕਲ ਪਾ ਲਿਆ ਸੀਗਾ। ਉੱਥੇ ਕਿਤੇ ਘੁੱਦੇ ਦੇ ਕੋਲ ਜਾ ਕੇ ਇਹ ਗੱਡੀ ਤੋਂ ਇੱਥੋਂ ਡਰਾਈਵ ਨਹੀਂ ਹੋਈ, ਕਿਉਂਕਿ ਇਹਨੇ ਇੱਕ ਹੈਰੋਇਨ ਦਾ ਸੇਵਨ ਕੀਤਾ ਹੋਇਆ ਸੀ, ਡਰੱਗਸ ਦਾ, ਔਰ ਲੱਤ 'ਤੇ ਗੋਲੀ ਲੱਗੀ ਹੋਈ ਸੀਗੀ ਅਤੇ ਡਰਾਈਵ ਨਹੀਂ ਹੋਈ ਅਤੇ ਬਾਹਰ ਡਿੱਗਿਆ ਪਿਆ ਸੀਗਾ। ਉੱਥੇ ਸਾਡੇ ਮੁਲਾਜ਼ਮ ਨੇ ਇਹਨੂੰ ਪਿਕਅਪ ਕੀਤਾ, ਚੁੱਕਿਆ, ਅਤੇ ਇਹਨੂੰ ਫਿਰ, ਕਿਉਂਕਿ ਉਹਨੂੰ ਪੂਰੇ ਫੈਕਟਸ ਦਾ ਪਤਾ ਨਹੀਂ ਸੀਗਾ, ਉਹਨੇ ਉੱਥੇ ਇਹਨੂੰ ਹੋਸਪਿਟਲ ਦੇ ਵਿੱਚ ਐਡਮਿਟ ਕਰਾਤਾ। ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਵੀ ਇੱਦਾਂ ਤੱਕ ਬੰਦਾ ਇੱਕ ਇੰਜਰਡ ਹੈਗਾ ਫੋਰਚੂਨਰ ਗੱਡੀ, ਅਤੇ ਫਿਰ ਸਾਨੂੰ ਇਹ ਹੋ ਗਿਆ ਵੀ ਇਹ ਉਹੀ ਫਾਇਰਿੰਗ ਇੰਸੀਡੈਂਟ ਜਿਹੜਾ ਕਰਕੇ ਗਿਆ ਉਹੀ ਹੈ। ਸਰ, ਕੁਲਬੀਰ ਦੇ ਖਿਲਾਫ ਕਿੰਨੇ ਕੁ ਮਾਮਲੇ ਪੈਂਡਿੰਗ ਨੇ ਫਿਲਹਾਲ ਦੀ ਗੱਲ ਕੀਤੀ ਜਾਵੇ? ਕੁਲਬੀਰ 14-15 ਕੇਸਿਸ ਹੈਗੇ ਨੇ ਉਹਦੇ ਅਗੇਂਸਟ, ਜਿਸ ਕਈਆਂ 'ਚ ਇਹ ਬਰੀ ਹੋ ਚੁੱਕਿਆ, ਕਈ ਅੰਡਰ ਟ੍ਰਾਇਲ ਹੈਗੇ ਆ, ਪਰ ਬੇਲ 'ਤੇ ਸੀਗਾ। ਸਰ, ਪੁਲਿਸ ਨੂੰ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ? ਅਸੀਂ ਮਰਡਰ ਦਾ ਕੇਸ ਰਜਿਸਟਰ ਕੀਤਾ ਹੈਗਾ ਜੀ, ਅਤੇ ਅਕਿਊਜ਼ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਹੁਣ ਇੱਥੇ ਪਹਿਲਾਂ ਘੁੱਦੇ ਦੀ ਟ੍ਰੀਟਮੈਂਟ ਕਰਵਾਈ ਸੀਗੀ, ਹੁਣ ਇੱਥੇ ਸਿਵਲ ਹੋਸਪਿਟਲ ਲੈ ਕੇ ਆਏ ਹੈਗੇ ਆ, ਅਤੇ ਡਾਕਟਰਸ ਇਹਨੂੰ ਐਗਜ਼ਾਮਿਨ ਕਰ ਰਹੇ ਹੈਗੇ। ਉਹਨੂੰ ਟ੍ਰੀਟਮੈਂਟ ਕਰਵਾਉਣੀ ਜ਼ਰੂਰੀ ਸੀਗੀ, ਇਹ ਡਾਕਟਰਸ ਦੱਸਣਗੇ। ਪਹਿਲੀ ਪ੍ਰਾਇਰਿਟੀ ਇਜ਼ ਬੰਦੇ ਦੀ ਜਾਨ ਬਚਾਉਣਾ। ਉਹਦੇ ਰਾਊਂਡ 7-8 ਗੋਲੀਆਂ ਲੱਗੀਆਂ ਜੀ, ਉਹ ਅਜੇ ਮੈਂ ਦੇਖੀ ਡੈਡ ਬੋਡੀ। ਸਵਾਲ ਸੀਗਾ ਵੀ ਇੱਥੇ ਮਤਲਬ ਨਰਵਾਣਾ, ਅਸੀਂ ਇੱਥੇ ਪੂਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਆ, ਐਂਡ ਯੂ ਕੈਨ ਸੀ ਫੋਰ ਯੋਰ ਸੈਲਫ ਆਲਸੋ। ਵੈਪਨ ਬਰਾਮਦ ਹੋਇਆ ਜੀ ਉਹਦੇ ਕੋਲ? ਹਾਂਜੀ, ਵੈਪਨ ਜਿਹੜੇ ਯੂਜ਼ ਹੋਏ ਸੀਗੇ ਰਿਕਵਰ ਕਰ ਲਏ ਆ। ਹਾਂਜੀ, ਉਹਨਾਂ ਦੇ ਜਿਹੜੇ ਫੈਮਿਲੀ, ਉਹ ਦੈਟ ਇਜ਼ ਲਾਇਸੈਂਸ, ਉਹਨਾਂ ਦੇ ਫੈਮਿਲੀ ਮੈਂਬਰ ਦਾ ਲਾਇਸੈਂਸ ਵੈਪਨ ਆ, ਅਸੀਂ ਉੱਥੇ ਗਾਰਡ ਲਾਈ ਹੋਈ ਆ, ਬਿਕੋਜ਼ ਉਹ ਉਹਨਾਂ ਨੂੰ ਵੀ ਥ੍ਰੈਟ ਹੈਗੀ ਆ, ਸਾਡੀ ਪੁਲਿਸ ਉਹਨਾਂ ਨੂੰ ਗਾਰਡ ਲੱਗੀ ਹੋਈ ਆ। ਕ੍ਰੋਸ ਫਾਇਰਿੰਗ ਹੋਈ ਸਾਹਮਣੇ ਜੀ? ਹਾਂਜੀ, ਕ੍ਰੋਸ ਫਾਇਰਿੰਗ ਹੋਈ ਸੀ ਸਰ। ਹਾਂਜੀ, ਠੀਕ ਹੈ। ਬਠਿੰਡਾ ਤੋਂ ਬਿਊਰੋ ਰਿਪੋਰਟ, NC7 ਨਿਊਜ਼।